অবন্যা কি খান্দা মেরো বুদ্ধি গ্রেপস খান্দা আয় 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 ওয়ান বাই ওয়ান খান্দা আয় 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 এটা গুড গার্ল হ্যাঁ গন্দি গার্ল নি বন্না গুড গার্ল বন্না খাও বান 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 খাও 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 ਇੱਥੇ ਕਿਉਂ ਗਿਆ ਜੀ ਇਹ ਇੱਦਾਂ ਤਾਂ ਹੀ ਤੈਨੂੰ ਬਿਠਾਇਆ ਆਪਾਂ ਇਹ ਤਾਂ ਖਾਂਦੀ ਹੈ ਜੀ ਵੰਨਿਆ ਖਾ ਰਹੀ ਹੈ ਇਹ ਉਹ ਬਿਆਨ ਕਾਲੀਆ ਜੀ ਲਿਆਏ ਇਹ ਵੀ ਕਟਿੰਗ ਕਰਵਾ ਕੇ ਲਿਆਏ ਵਾਹ ਜੀ ਵਾਹ ਖਾਓ ਖਾਓ